ਹਾਂ ਸ਼ਾਮੀ ਪੈਗ ਲਾਉਂਦੇ ਨੇ। ਸਾਡੀ ਮਾਡਰਨ ਫਾਰਮਿੰਗ ਫਿੱਟ ਬੱਲੀਏ ਜੋ ਖਾਵੇਂ ਸਭ ਵਿੱਚ ਖੀਰੇ ਸਾਡੇ ਖੇਤੋਂ ਆਉਂਦੇ ਨੇ। ਵਿਕਟੋਰੀਆ ਨਹੀਂ ਕੱਢਦੇ ਆਓ ਕੱਢਦੇ ਪੱਕਾ ਟੇਡੀਆਂ ਤੇ ਜਿਨਾ ਟੀਆਰ ਵਿੱਚ ਟਾਵੇ ਜਾਈ ਦੱਸ ਕੇ ਆਓ ਦੱਸ ਕੇ ਐਸੇ ਕਿਹੜੇ ਤੁਹਾਡੇ ਕਾਰੋਬਾਰ ਵਿੱਚ ਟਾਵੇ ਜਾਈ ਦੱਸ ਕੇ ਆਓ ਦੱਸ ਕੇ। ਨੀ ਪੀਯੂ ਵਾਲੇ ਨਿੱਤ ਰੈਲੀਆਂ ਨੇ ਕੱਢਦੇ ਬੈਠੇ ਗੱਡੀਆਂ ਤੇ ਜਾਂਦੇ ਰਾਹ ਬਲੌਕ ਹੁੰਦੇ ਨੇ।